सोहन सिंह सीतल की कहानी इचो गिल नहर तक। समर्पण उन्होंने सूरबीरों जो हिंद पाक जंग विच देश की रक्षा वास्ते लड़ते हुए शहीद हुए। पहला पाक, चल बोत्या चल, प्रीतू ने दोवें अटियां मारदिया प्यारे दे जूड़े नूं जोर दी हिला के गया। बब्बा प्यारे ने बोते वांग बबली पौंदियां सज्जे खब्बे मोढ़े मारने शुरू कर दिते। बस बस पुछ, प्रीतू ने बेकाबू होरे जानवर नूं पुचारिया। पुत्रिया होया पोता सगों भुड़कन लग पिया। कदे उह सज्जी लत्त निसल करके उठ वांग दड़ा मारदा ते कदे खब्बी लत्त उस तरह छंडदा। वेखो ए डेग देना ही। डिगन दे डर तो प्रीतू ने परां दे सिर नूं बाही विच कुट लिया। बोता बीबा बन के तुरे खां, मैं बोते दा निका वीर होया, प्रीतू ने भरा अपने दा माणो वास्ता पाके कहा। अच्छा मेरे वाल छड़ दे, हुण नहीं बोता पुड़कदा। दोहां विच समझौता हो गया। असवार ने शक्ति कानी छड़ दित्ती तो बोता भी अपनी सिद्धी चाले पै तुरिया। हसते खेड़ते दोवें भरा घर आ पुजे। ये छोटा है वेड़ का सारा, हर वेले नूं मोटियां ते चक्की फिरदा है। माँ ने वड्डे पुत्त नूं मिठी जिही झटक दिंदिआं कहा। माँ ये तो मेरा बोता है, प्रीतू ने भरा दे मोढ़ियां तो उतरदिआं कहा। वड्डे भरा नूं पोता आंदिआं शर्म नहीं आउंदी। माँ ने निक्के नूं झिड़कना भी जरूरी समझिया, भावें झिड़क झंब बिल्कुल बनौटी सी। उहदे खिड़े हुए चेहरे ते कूड़ी दी थां मुस्कराहट फैली हुई सी। उह पोता है तां तूं की है गदा? नहीं, मैं तां प्रीतू हाँ, सरदार प्रीतम सिंह, प्रीतू ने छाती फैला के जरा माँ नाल कहा। ते उह मेरा पुत्त है, सरदार प्यारा सिंह। हाथ धोवो तो रोटी खाओ स्वक्ते स्वक्ते। दोवें भरा हाथ धो के चौंके विच आ बैठे। दलीप कौर ने इक्के थां रोटी पा के अग्गे कर दित्ती। भाऊ पहला मैं खावांगा, प्रीतू ने अपना हक जतांदिआं कहा। पहला वड्डे भरा खांदे ने कि छोटे? कोलों दलीप कौर ने निक्के पुत्तर की गल टोकी। मैं वड्डा, प्रीतू ने सज्जा गुड्डा हिलाउंदिआं आवाज ते जोर दे के कहा। खाण पीण नूं तूं वड्डा, कंधाड़े चढ़न नूं छोटा, घर नूं सियाणा किन्ना है तैणा जिहा। पहला मेरे वड्डे पुत नूं खाण दे। भाऊ मैं वड्डा ना, प्रीतू ने माँ वल्लों हमायत ना हुंदी वेख के भरा कोलों पुछिया, जिस दे विरुद्ध वह दावा पेश कर रहा सी। हाँ हाँ तूं वड्डा खा, तूं, मैं पिछों खा लवांगा, प्यारे ने एक अवली सुलाह मन के हथियार सुट दिते। अच्छा दोवें खाइए, पहली बुड़की मैं दूजी तू, प्रीतू ने बड़े खुले दिल नाल कहा। दोहां पुत्रां नूं कट्ठियां खांदिआं वेख के माँ दा दिल खुशी विच उछल रहा सी। माँ प्रीतू पंजां वरिआं दा हो गया है, पानी पी के गिलास थले रखदिआं प्यारे ने अचनचेत पुछिआ। सुख नाल छेवां जा रहा है, क्यों? दलीप कौर सवालिया नज़र नाल वड्डे पुत्र वल वेखण लग पई। मेरी सलाह इहनूं पढ़ने पा दईए, कल मुंशी आउंदा सी, इन्हें केड़ा पढ़ के डिप्टी बन जाना है, नाले साथों पढ़ाइया के खर्च पूछते ने। माँ ने घर की तंगी नूं मुख रख के कहा। अच्छा मैं पलके वड्डे मास्टर नूं पुछांगा, जे उन्हें पहला ही इहनूं डिप्टी बना दिता तो फिर आपां इहनूं पढ़ने पा देंगे। प्यारे दे सारे चेहरे ते मुस्कराहट फैली हुई सी। डिप्टी छड्डिया उह तां इहनूं थानेदार बना देवेगा घर बैठे नूं। अनपढ़ माँ नूं की पता कि डिप्टी वड्डा हुंदा या थानेदार। नाले हुण कोलों रस्सा पैड़ा फड़ाउण जोगा होया है तां पढ़ने पा दिओ सू। अच्छा भाई तू दस, पढ़ना है जां डंगा जाने ने? प्यारे ने माँ की गल का उत्तर देने की थां प्रीतू कोलों फैसला लेना ठीक समझिया। पढ़ना है, प्रीतू ने बड़ी काली नाल उत्तर दिता। पर जो जो तू आख्या ठीक है ना? हाँ हाँ ठीक। पढ़न वालियां दे पैरी बूट तेड़ पजामा गली कोट ते डंगा चारन वालियां दियां टुटियां हुई जुत्तियां ओह वेख लै, चौंके दे थले पई मेरी जुत्ती। बस यह नमूना। सारी दुपहर दोवें भरावां विच इक गुप्त समझौता हुंदा रहा सी। प्यारे ने समझौते उत्ते दोबारा मोहर ला दित्ती। नाले मेरी फट्टी तू पुछिया कर नहीं हूँ ते शामी स्कूलों चुक के लियाना होवेगा रोज़, प्रीतू ने सच्चे हाथ की पहली उंगल खली करके बड़े रूहब नाल कहा। किसे जेतू जरनैल वांग दोवें शर्तां मंजूर पई। प्यारे ने सिर हिला के हामी भर दित्ती। पुछिया क्यों नहीं करेगा? तेरा नौकर जो होया, भलके लिख पढ़ के कोई अफसर बन गया हो
ਤਾਂ ਆਪਣੇ ਹਲਵਾ ਭਰਾ ਨੂੰ ਸਿਆਣਨਾ ਵੀ ਨਹੀਂ ਹੋ। ਉਸੇ ਮਾਂ ਦੀਆਂ ਅੱਖਾਂ ਵਿੱਚ ਅਫਸਰੀ ਦੇ ਲਾਰੇ ਝਲਕਣ ਲੱਗ ਪਏ ਜੋ 2 ਮਿੰਟ ਪਹਿਲਾਂ ਪੜ੍ਹਾਈ ਦਾ ਵਿਰੋਧ ਕਰ ਰਹੀ ਸੀ। ਭਾਉ ਤੂੰ ਮੇਰਾ ਨੌਕਰ ਹੈ ਨਾ, ਪ੍ਰੀਤੂ ਨੇ ਬੜੀ ਹਲੀਮੀ ਨਾਲ ਵੱਡੇ ਭਰਾ ਦੀ ਮਾਂ ਹਿਲਾ ਕੇ ਪੁੱਛਿਆ। ਸ਼ਾਇਦ ਉਸਦੇ ਅੰਦਰ ਭੈ ਪੈਦਾ ਹੋ ਗਿਆ ਸੀ ਕਿ ਮਾਂ ਦੇ ਵਿਰੋਧ ਕਰਕੇ ਉਹਦੀ ਮੰਗ ਠੁਕਰਾਈ ਨਾ ਜਾਂਦੀ ਹੋਵੇ। ਨੌਕਰ ਸਰਦਾਰ ਜੀ, ਹੱਥੀਂ ਬੱਧੀ ਗੁਲਾਮ, ਫਿਰ ਮੇਰੀ ਫੱਟੀ ਪੁੱਛਦਿਆ ਕਰੇਗਾ ਨਾ? ਜ਼ਰੂਰ, ਕਿਉਂ ਤੇਰੇ ਹੱਥਾਂ ਦੀ ਮਹਿੰਦੀ ਲੈਂਦੀ ਹੈ ਪੁੱਛਦਿਆਂ? ਮਾਂ ਨੇ ਫਿਰ ਵਿਰੋਧ ਕੀਤਾ। ਭਾਵੇਂ ਇਹ ਸਾਰਾ ਵਿਰੋਧ ਬੱਚਿਆਂ ਦੀਆਂ ਗੱਲਾਂ ਦਾ ਰਸ ਲੈਣ ਵਾਸਤੇ ਹੀ ਸੀ, ਅਤੇ ਪਾਲੇ ਦੀ ਫੱਟੀ ਬੀਰੋਂ ਨਹੀਂ ਪੁੱਛਦੀ ਹੁੰਦੀ। ਆਪਣਾ ਹੱਕ ਸਾਬਤ ਕਰਨ ਬਦਲੇ ਪ੍ਰੀਤੂ ਨੇ ਗਵਾਂਢੀ ਦੀ ਮਿਸਾਲ ਪੇਸ਼ ਕਰ ਦਿੱਤੀ। ਫਿਰ ਤੂੰ ਵੀ ਰੱਬ ਕੋਲੋਂ ਇੱਕ ਭੈਣ ਮੰਗ ਲੈਂਦਾ ਜਿਹੜੀ ਤੇਰੀਆਂ ਫੱਟੀਆਂ ਪੁੱਛਦਿਆ ਕਰਦੀ। ਅਜੇ ਵੀ ਦਲੀਪ ਕੌਰ ਦੀ ਮਮਤਾ ਧੀ ਵਾਸਤੇ ਤਰਸ ਰਹੀ ਸੀ। ਭਾਊ, ਆਪਾਂ ਹੁਣ ਰੱਬ ਕੋਲੋਂ ਇੱਕ ਭੈਣ ਮੰਗ ਲਈਏ ਖਾਂ, ਪ੍ਰੀਤੂ ਨੇ ਭਰਾ ਵੱਲ ਸ਼ਰਧਾ ਭਰੀਆਂ ਅੱਖਾਂ ਨਾਲ ਤੱਕਦਿਆਂ ਕਿਹਾ। 13-14 ਸਾਲ ਦੇ ਪਿਆਰੇ ਨੇ ਛੋਟੇ ਭਰਾ ਦੀ ਮੰਗ ਦਾ ਕੋਈ ਉੱਤਰ ਨਾ ਦਿੱਤਾ। ਉਹ ਇਸ ਭੇਤ ਨੂੰ ਕੁਛ ਕੁਛ ਸਮਝਣ ਲੱਗ ਪਿਆ ਸੀ। ਹੋਰ ਰੋਟੀ ਲੈਣੀ ਹੋ? ਪਿਆਰੇ ਨੇ ਗੱਲ ਹੋਰ ਪਾਸੇ ਟਾਲ ਦਿੱਤੀ। ਬਸ ਚੱਲ ਉੱਠ, ਫਿਰ ਹੱਥ ਧੋ ਕੇ ਆਪਾਂ ਸਵੇਂਗੇ, ਫਿਰ ਉੱਦਣ ਵਾਲੀ ਬਾਤ ਸੁਣਾਵਾਂਗੇ ਨਾ? ਸੁਣਾਵਾਂਗਾ, ਛੋਟਾ ਜਿਹਾ ਉੱਤਰ ਦੇ ਕੇ ਪਿਆਰੇ ਨੇ ਗੱਲ ਮੁਕਾ ਦਿੱਤੀ। ਉਹ ਛੇਤੀ ਤੋਂ ਛੇਤੀ ਮਾਂ ਕੋਲੋਂ ਦੂਰ ਭੱਜ ਜਾਣਾ ਚਾਹੁੰਦਾ ਸੀ। ਭੈਣ ਮੰਗਣ ਦੇ ਅਰਥਾਂ ਬਾਰੇ ਸੋਚਦਿਆਂ ਉਹ ਅਜੀਬ ਕਿਸਮ ਦੀ ਸ਼ਰਮ ਮਹਿਸੂਸ ਕਰ ਰਿਹਾ ਸੀ। ਦੋਵੇਂ ਭਰਾ ਵਿਹੜੇ ਦੇ ਵਿਚਕਾਰ ਢੱਠੇ ਮੰਜੇ 'ਤੇ ਲੰਮੇ ਜਾ ਪਾਏ। ਨਿੱਕੇ ਨੇ ਬਾਂਹ ਵੱਡੀ ਦੇ ਗਲ ਵਿੱਚ ਪਾ ਲਈ ਅਤੇ ਲੱਤ ਉਹਦੇ ਢਿੱਡ ਉੱਤੇ ਰੱਖ ਦਿੱਤੀ। ਵੱਡਾ ਇੱਕ ਸ਼ਹਿਜ਼ਾਦੇ ਅਤੇ ਸੁਨਹਿਰੀ ਵਾਲਾਂ ਵਾਲੀ ਸ਼ਹਿਜ਼ਾਦੀ ਦੀ ਕਹਾਣੀ ਸੁਣਾਉਣ ਲੱਗ ਪਿਆ। ਨਿੱਕਾ ਉਹਦਾ ਹੁੰਗਾਰਾ ਭਰਨ ਵਿੱਚ ਲੀਨ ਹੋ ਗਿਆ। ਖਾਲੜੇ ਤੋਂ ਲਾਹੌਰ ਨੂੰ ਜਾਣ ਵਾਲੀ ਪੱਕੀ ਸੜਕ ਉੱਤੇ ਬਰਕੀ ਇੱਕ ਘੁੱਗ ਵਸਦਾ ਕਸਬਾ ਸੀ। ਉਸ ਵਿੱਚ ਸਿੱਖ, ਹਿੰਦੂ, ਮੁਸਲਮਾਨ ਅਤੇ ਹਰੀਜਨ ਸਾਰੇ ਭਰਾਵਾਂ ਵਾਂਗ ਵਸਦੇ ਸਨ। ਲਾਹੌਰ ਸ਼ਹਿਰ ਸਿਰ 'ਤੇ ਹੋਣ ਕਰਕੇ ਕੁਝ ਲੋਕਾਂ ਦਾ ਨਿਰਵਾਹ ਸ਼ਹਿਰ ਵਿੱਚ ਮਿਹਨਤ ਮਜ਼ਦੂਰੀ ਕਰਨ ਨਾਲ ਹੁੰਦਾ ਸੀ। ਜੱਟ ਸਿੱਖ ਵਧੇਰੇ ਵਾਹੀ 'ਤੇ ਗੁਜ਼ਾਰਾ ਕਰਦੇ ਸਨ। ਪੁਰਾਣੀ ਵਸੋਂ ਹੋਣ ਕਰਕੇ ਕਈਆਂ ਘਰਾਂ ਕੋਲ ਜ਼ਮੀਨ ਅਸਲੋਂ ਥੋੜ੍ਹੀ ਥੋੜ੍ਹੀ ਰਹਿ ਗਈ। ਧਰਮ ਸਿੰਘ ਵੀ ਇਸੇ ਸ਼੍ਰੇਣੀ ਵਿੱਚ ਸੀ। ਆਪਣੀ ਮਾਲਕੀ ਉਹਦੇ ਕੋਲ ਮਸਾਂ 10 ਕੁਮਾਂ ਸੀ। 2-4 ਕੁਮਾਂ ਉਹ ਕਿਸੇ ਗਵਾਂਢੀ ਕੋਲੋਂ ਹਿੱਸੇ 'ਤੇ ਲੈ ਲੈਂਦਾ। ਮਿਹਨਤੀ ਸੁਭਾਅ ਦਾ ਮਾਲਕ ਹੋਣ ਕਰਕੇ ਉਹ ਆਪਣੇ ਛੋਟੇ ਪਰਿਵਾਰ ਦਾ ਨਿਰਵਾਹ ਕਰੀ ਜਾ ਰਿਹਾ ਸੀ। ਉਹਦੀ ਜੀਵਨ ਸਾਥਣ ਦਲੀਪ ਕੌਰ ਵੀ ਗੰਧਮੀ ਰੰਗ, ਸਡੋਲ ਸਰੀਰ ਅਤੇ ਚੰਗੀ ਸਿਹਤ ਵਾਲੀ ਇਸਤਰੀ ਸੀ। ਵਿਆਹ ਤੋਂ 5 ਵਰ੍ਹੇ ਪਿੱਛੋਂ ਉਹਨਾਂ ਦੇ ਘਰ ਪਲੇਠੀ ਦਾ ਪੁੱਤਰ ਹੋਇਆ। ਮਾਪਿਆਂ ਨੂੰ ਤਾਂ ਸਾਰੇ ਪਿਆਰੇ ਹੁੰਦੇ ਹਨ, ਪਰ ਉਸ ਬੱਚੇ ਦਾ ਭੋਲਾ ਭਾਲਾ ਚਿਹਰਾ ਹਰ ਵੇਖਣ ਵਾਲੇ ਨੂੰ ਪਿਆਰਾ ਲੱਗਦਾ ਸੀ। ਮਾਪਿਆਂ ਨੇ ਉਹਦਾ ਨਾਂ ਵੀ ਪਿਆਰਾ ਸਿੰਘ ਰੱਖ ਦਿੱਤਾ। ਜਵਾਨ ਜੋੜੇ ਦਾ ਵਿਆਹ ਪਿੱਛੋਂ 5 ਸਾਲ ਤੱਕ ਬੱਚੇ ਦਾ ਰਾਹ ਉਡੀਕਣਾ ਬੜਾ ਲੰਮਾ ਸਮਾਂ ਹੁੰਦਾ ਹੈ, ਪਰ ਪਿਆਰਾ ਸਿੰਘ ਦੇ ਆਉਣ ਨੇ ਉਹਨਾਂ ਦੇ ਸਬਰ ਦਾ ਮੁੱਲ ਮੋੜ ਦਿੱਤਾ। ਉਹ ਖੁਸ਼ੀਆਂ ਵਿੱਚ 1-4 ਹੋਏ ਫਿਰਦੇ। ਪਿਆਰੇ ਦੇ ਪੈਰੀ ਚਾਂਦੀ ਦੀਆਂ ਕੜੀਆਂ ਦੇ ਛਨਕਾਰੇ ਬੇਰ ਸਾਰੇ ਵਿਹੜੇ ਵਿੱਚ ਰੌਣਕ ਲਾਈ ਰੱਖਦੇ। ਇੱਕ ਅਣਜਾਣੇ ਨਾਲ ਉਹਨਾਂ ਨੂੰ ਆਪਣਾ ਵਿਹੜਾ ਭੀੜਾ ਭੀੜਾ ਲੱਗਣ ਲੱਗ ਪਿਆ ਸੀ। ਸੀ ਵੀ ਭੀੜਾ ਹੀ, 2 ਬਲਦ ਅਤੇ 1 ਮੈਂ ਬੰਨਣ ਪਿੱਛੋਂ ਵਿਹੜੇ ਵਿੱਚ 2 ਮੰਜੇ ਡਾਉਣ ਜੋਗੀ ਥਾਂ ਨਹੀਂ ਸੀ ਬਚਦੀ। ਉਹਨਾਂ ਪਿੰਡ ਦੇ ਅੰਦਰਲੇ ਘਰ ਵੇਚ ਕੇ ਬਾਹਰ ਖੇਤ ਵਿੱਚ ਆ ਹਵੇਲੀ ਵੱਲੀ। ਭਾਗਾਂ ਨਾਲ ਉਹਨਾਂ ਦੀ 3 ਕੁਮਾਂ ਜ਼ਮੀਨ ਖਾਲੜੇ ਨੂੰ ਜਾਣ ਵਾਲੀ ਸੜਕ ਉੱਤੇ ਆ ਗਈ ਸੀ। ਪਿੰਡ ਦੇ ਆਖਰੀ ਘਰ ਤੋਂ ਮਸਾਂ 60-70 ਕਰਮਾਂ ਦੂਰ ਸੀ। ਪਹਿਲਾਂ ਤਾਂ ਉਹ ਬੜੇ ਇਕੱਲੇ ਇਕੱਲੇ ਮਹਿਸੂਸ ਕਰਨ ਲੱਗੇ, ਨਾ ਆਂਡ ਨਾ ਗਵਾਂਢ, ਪਰ 2 ਸਾਲਾਂ ਵਿੱਚ ਹੀ ਵਸੋਂ ਉਹਨਾਂ ਤੱਕ ਕੱਪੜ ਗਈ। ਅਗਲੇ ਸਾਲ ਉਹਨਾਂ ਤੋਂ ਚੜ੍ਹਦੇ ਪਾਸੇ 4-5 ਘਰ ਆ ਵਸੇ। ਪਲੇਨੀ ਦੇ ਪੁੱਤਰ ਪਿੱਛੋਂ ਉਹਨਾਂ ਨੂੰ ਫਿਰ 8.5 ਸਾਲ ਉਡੀਕਣਾ ਪਿਆ। ਕਿਸੇ ਕਿਸੇ ਵੇਲੇ ਉਹ ਦੋਵੇਂ ਕੁਛ ਉਦਾਸ ਵੀ ਹੋ ਜਾਂਦੇ। ਦਲੀਪ ਕੌਰ ਨੇ ਠੰਡਾ ਸਾਹ ਭਰ ਕੇ ਕਿਹਾ, ਰੱਬ ਸਾਡੀ ਜੋੜੀ ਰਲਾ ਦਿੰਦਾ ਤਾਂ ਉਹਦੇ ਘਰ ਕੀ ਘਾਟਾ ਸੀ। ਭਲੀਏ ਲੋਕੇ, ਇਹ ਗੱਲ ਤਾਂ ਉਹਨੇ ਆਪਣੇ ਹੱਥ ਰੱਖੀ ਹੈ। ਤੂੰ ਗੁਰੂ ਮਹਾਰਾਜ ਅੱਗੇ ਸੁੱਖ ਸੁੱਖਿਆ ਕਰ, ਸਾਡਾ ਇੱਕੋ ਹੀ ਜਿਉਂਦਾ ਰਹੇ। ਜਿਹੜੇ 1 ਨੂੰ ਵੀ ਤਰਸਦੇ ਨੇ ਉਹਨਾਂ ਵੱਲ ਵੇਖਾਂ। ਕਈ ਵਿਚਾਰੇ ਧੀ ਦਾ ਮੂੰਹ ਵੇਖਣ ਨੂੰ ਵੀ ਸਹਿਕਦੇ ਨੇ, ਜੋ ਉਹਨਾਂ ਭਾਵੇਂ ਧਰਮ ਸਿੰਘ ਬੜੇ ਧੀਰਜ ਨਾਲ ਕਹਿੰਦਾ, ਭਾਵੇਂ ਅੰਦਰੋਂ ਉਹ ਵੀ ਉਨਾ ਹੀ ਉਦਾਸ ਹੁੰਦਾ। ਠੀਕ ਹੈ, ਪਰ ਜੱਟ ਦੇ ਇਕੱਲੇ ਪੁੱਤ ਨੂੰ ਤਾਂ ਕੋਈ ਬਾਹਰ ਨਹੀਂ ਨਿਕਲਣ ਦਿੰਦਾ। ਇਕੱਲੀ ਹੋਵੇ ਨਾ ਵੱਟਾਂ ਵਿੱਚ ਲੱਕੜੀ, ਇਕੱਲੇ ਸਾਰੇ ਰੁੱਖ ਦੀ ਛਾਵੇਂ ਡਰਦਾ ਰਾਹਾਂ ਵੀ ਨਹੀਂ ਬਹਿੰਦਾ। ਦਲੀਪ ਕੌਰ ਦੇ ਸੁਨੱਖੇ ਚਿਹਰੇ ਉੱਤੇ ਉਦਾਸੀ ਦੇ ਪਰਛਾਵੇਂ ਛਾ ਜਾਂਦੇ। ਚਲੋ ਭਜਨ ਕਰਿਆ ਕਰੋ, ਹਰ ਇੱਕ ਨੇ ਆਪਣੇ ਭਾਗ ਲੈਣੇ ਹੁੰਦੇ ਨੇ। ਧਰਮ ਸਿੰਘ ਦਿਲ ਛੱਡਣ ਦੇ ਹੱਕ ਵਿੱਚ ਨਹੀਂ ਸੀ।
ਇੱਕ ਦਿਨ ਬਾਹਰੋਂ ਖੇਡਦਾ ਖੇਡਦਾ ਪਿਆਰਾ ਆਇਆ ਤਾਂ ਉਹਦਾ ਚਿਹਰਾ ਬਹੁਤ ਉਦਾਸ ਸੀ। ਚੁੱਪ ਚਾਪ ਨੀਵੀਂ ਪਾਈ ਬੈਠਾ ਰੋਟੀ ਖਾਂਦਾ ਰਿਹਾ। ਇੱਕ ਵਾਰ ਵੀ ਉਹਨੇ ਨਿਗਾਹ ਚੁੱਕ ਕੇ ਮਾਂ ਵੱਲ ਨਾ ਵੇਖਿਆ। ਪਿਆਰਿਆ, ਸਗੋਂ ਕਿਸ ਨਾਲ ਲੜ ਕੇ ਆਇਆ ਹੈ? ਪੁੱਤਰ ਦਾ ਉਦਾਸ ਚਿਹਰਾ ਮਾਂ ਤੋਂ ਬਹੁਤਾ ਚਿਰ ਵੇਖਿਆ ਨਾ ਗਿਆ। ਅੰਤ ਉਹਨੇ ਪੁੱਛ ਹੀ ਲਿਆ। ਉੱਤਰ ਦੇਣ ਦੀ ਥਾਂ ਅੱਧਾ ਫੁਲਕਾ ਵਿੱਚ ਛੱਡ ਕੇ ਉੱਠ ਬੈਠਾ। ਉਹਦੀਆਂ ਅੱਖਾਂ ਵਿੱਚ ਅਜੇ ਵੀ ਧਰਤੀ 'ਤੇ ਟਿਕੀਆਂ ਹੋਈਆਂ ਸਨ। ਸਗੋਂ ਕਿਸੇ ਮਾਰਿਆ ਹੀ ਮਾਂ ਦੇ ਦਿਲ ਨੂੰ ਬਲੇਟ ਫੇਰ ਰਹੇ ਸਨ। ਨਹੀਂ, ਫਿਰ ਬੋਲਦਾ ਕਿਉਂ ਨਹੀਂ? ਆਖਾਂ ਮੇਰੇ ਨਾਲ। ਮਾਂ ਨੇ ਬਾਹੋਂ ਫੜ ਕੇ ਪੁੱਤਰ ਨੂੰ ਆਪਣੇ ਵੱਲ ਖਿੱਚ ਲਿਆ। ਪਾਲੂ ਹੋਰੀ ਪੰਜ ਭਰਾ ਹੋ ਗਏ, ਅੱਜ ਫਿਰ ਉਹਨਾਂ ਘਰ ਮੁੰਡਾ ਜੰਮਿਆ ਹੈ। ਪੰਜ ਭਰਾ ਅਤੇ ਦੋ ਭੈਣਾਂ, ਪਿਆਰੇ ਦੀਆਂ ਅੱਖਾਂ ਵਿੱਚ ਅਟਕੇ ਹੋਏ ਹੰਝੂ ਬਾਹਰ ਡੁੱਲ ਪਏ। ਮਾਮਾ ਜੇ, ਤੂੰ ਕਿਆ ਹੇਰਵਾਂ ਲਾ ਲਿਆ ਹੈ? ਸਾਡਾ ਤੂੰ ਸਵਾ ਲੱਖ ਹੀ ਸ਼ੇਰ ਹੈ। ਮਾਂ ਨੇ ਪੁੱਤ ਨੂੰ ਖਿੱਚ ਕੇ ਛਾਤੀ ਨਾਲ ਲਾ ਲਿਆ। ਰੋਣਾ ਕਿਉਂ ਹੈ? ਤੂੰ ਸਵੇਰੇ ਉੱਠ ਕੇ ਗੁਰਦੁਆਰੇ 'ਚ ਆਇਆ ਕਰ ਅਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਿਆ ਕਰ। ਬਾਬਾ ਤੈਨੂੰ ਵੀ ਇੱਕ ਵੀਰ ਦੇਵੇਗਾ। ਗੁਰਦੁਆਰੇ ਵਾਲਾ ਬਾਬਾ ਆਉਂਦਾ ਹੁੰਦਾ ਹੈ, ਸੱਖਣੇ ਹੱਥੀਂ ਮੱਥਾ ਟੇਕਣ ਨਹੀਂ ਆਈਦਾ, ਔਗੁਣ ਹੁੰਦਾ ਹੈ। ਪਿਆਰੇ ਨੇ ਉਦਾਸ ਸੁਰ ਵਿੱਚ ਕਿਹਾ। ਅੱਛਾ, ਤੂੰ ਮੈਥੋਂ ਆਟਾ ਲੈ ਜਾਇਆ ਕਰ, ਸੁਣਿਆ? ਗੁਰੂ ਬਾਬਾ ਤੇਰੀ ਅਰਦਾਸ ਜ਼ਰੂਰ ਮੰਨ ਲਵੇਗਾ। ਉਹ ਵੱਡਿਆਂ ਦੀ ਭਾਵੇਂ ਨਾ ਮੰਨੇ, ਪਰ ਤੇਰੇ ਚਿੱਡਿਆਂ ਦੀ ਆਖੀ ਨਹੀਂ ਮੋੜਦਾ। ਅਗਲੇ ਦਿਨ ਸਵੇਰੇ ਛੋਟੀ ਜਿਹੀ ਕੌਲੇ ਵਿੱਚ ਅੱਧ ਕੁਪਾ ਆਟਾ ਪਾ ਕੇ ਮਾਂ ਨੇ ਪੁੱਤਰ ਨੂੰ ਗੁਰਦੁਆਰੇ ਅਰਦਾਸ ਕਰਨ ਲਈ ਭੇਜ ਦਿੱਤਾ। ਪਿਆਰਾ ਗੁਰੂ ਗ੍ਰੰਥ ਸਾਹਿਬ ਅੱਗੇ ਆਟਾ ਢੇਰੀ ਕਰਕੇ ਕਿੰਨਾ ਚਿਰ ਹੱਥ ਜੋੜ ਕੇ ਖਲੋ ਗਿਆ। ਉਹਦੀਆਂ ਅੱਖਾਂ ਬੰਦ ਅਤੇ ਚਿਹਰਾ ਬੜਾ ਸ਼ਾਂਤ ਸੀ। 2 ਮਿੰਟ ਗ੍ਰੰਥ ਉਸ ਬਾਲਕ ਵੱਲ ਬੜੇ ਧਿਆਨ ਨਾਲ ਵੇਖਦਾ ਰਿਹਾ। ਅੰਤੋਂ ਨੇ ਥੋੜ੍ਹਾ ਜਿਹਾ ਮੁਸਕਰਾਉਂਦਿਆਂ ਠੱਠੇ ਨਾਲ ਪੁੱਛਿਆ, ਕਿਉਂ ਇਹ ਛਟਾਕੀ ਆਟਾ ਸਾਹਮਣੇ ਧਰ ਕੇ ਗੁਰੂ ਕੋਲੋਂ ਸੁਰਗਾਂ ਦਾ ਰਾਜ ਮੰਗਦਾ ਹੈ ਜਾਂ ਮੁਕਤੀ? ਨਹੀਂ, ਮੈਂ ਵੀਰ ਮੰਗਦਾ। ਪਿਆਰੇ ਨੇ ਗੁਰੂ ਅੱਗੇ ਮੱਥਾ ਟੇਕਦਿਆਂ ਉੱਤਰ ਦਿੱਤਾ। ਅੱਛਾ, ਤੇਰੀ ਸੁਣ ਲਵੇਗਾ ਗੁਰੂ, ਗ੍ਰੰਥੀ ਨੇ ਵਿਅੰਗ ਨਾਲ ਕਿਹਾ। ਉਹਦੇ ਖਿਆਲ ਵਿੱਚ ਗੁਰੂ ਅੱਗੇ ਅਰਦਾਸ ਸਿਰਫ਼ ਉਸੇ ਦੀ ਮਾਰਫਤ ਕੀਤੀ ਜਾ ਸਕਦੀ ਸੀ। ਮੇਰੀ ਮਾਂ ਆਉਂਦੀ ਸੀ, ਬਾਬਾ ਵੱਡਿਆਂ ਦੀ ਭਾਵੇਂ ਨਾ ਸੁਣੇ, ਨਿਆਣਿਆਂ ਦੀ ਜ਼ਰੂਰ ਸੁਣ ਲੈਂਦਾ ਹੈ। ਪਿਆਰੇ ਨੇ ਪੂਰੇ ਵਿਸ਼ਵਾਸ ਨਾਲ ਉੱਤਰ ਦਿੱਤਾ। ਆਹੋ, ਤੇਰੀ ਮਾਂ ਸੋਢੀਆਂ ਦੀ ਧੀ ਜੋ ਹੋਈ, ਉਹ ਗੁਰੂ ਬਾਰੇ, ਗੁਰੂ ਘਰ ਬਾਰੇ ਬਹੁਤ ਜਾਣਦੀ ਹੈ। ਉਹਨੂੰ ਆਖੀ ਮੱਸਿਆਂ ਵਾਲੇ ਦਿਨ 5 ਰੁਪਏ ਧਰ ਕੇ ਅਰਦਾਸ ਕਰਾਏ ਅਤੇ ਨਾਲ ਪਾਠ ਸੁੱਕੇ ਜੇ ਹੋਰ ਮੁੰਡਾ ਖੜਾਉਣ ਦੀ ਸਲਾਹ ਸੂ, ਨਹੀਂ ਤਾਂ ਭੱਜੀ ਦੇ ਦੇਵੀ ਦੇਵਤਿਆਂ ਦੇ ਜਿੱਥੇ ਜੀ ਕਰਦਾ ਸੂ। ਮੈਂ ਸੱਖਣੇ ਹੱਥੀਂ ਅਰਦਾਸ ਨਹੀਂ ਕਰਨ ਲੱਗਾ, ਗ੍ਰੰਥੀ ਨੇ ਇੰਨੇ ਘਮੰਡ ਨਾਲ ਕਿਹਾ ਜਿਵੇਂ ਉਹਦੇ ਬਿਨਾਂ ਗੁਰੂ ਹੋਰ ਕਿਸੇ ਦੀ ਸੁਣਦਾ ਹੀ ਨਹੀਂ। ਪਿਆਰੇ ਨੇ ਗੁੱਸੇ ਨਾਲ ਗ੍ਰੰਥੀ ਵੱਲ ਵੇਖਿਆ ਅਤੇ ਕੌਲੀ ਚੁੱਕ ਕੇ ਘਰ ਨੂੰ ਤੁਰ ਪਿਆ। ਮੱਥਾ ਟੇਕ ਆਇਆ ਮੇਰਾ ਲਾਲ, ਮਾਂ ਨੇ ਪੁੱਤਰ ਨੂੰ ਬਾਹੀਂ ਵਿੱਚ ਲੈ ਕੇ ਲਾਡ ਨਾਲ ਕਿਹਾ। ਪਿਆਰੇ ਨੇ ਹਾਂ ਵਿੱਚ ਸਿਰ ਹਿਲਾ ਕੇ ਮੂੰਹ ਇੱਕ ਪਾਸੇ ਕਰ ਲਿਆ। ਕਿਉਂ, ਕੀ ਗੱਲ ਹੈ? ਸਗੋਂ ਬਾਬੇ ਨੇ ਕੁਛ ਕਿਹਾ ਸੀ? ਮਾਂ ਨੇ ਜ਼ਰਾ ਚਿੰਤਾ ਨਾਲ ਪੁੱਛਿਆ। ਬਾਬਾ ਆਉਂਦਾ ਸੀ, 5 ਰੁਪਏ ਦੇ ਕੇ ਮੇਰੇ ਕੋਲ ਅਰਦਾਸ ਕਰਾਓ, ਪਿਆਰੇ ਨੇ ਕੁਛ ਰੁੱਖੀ ਜਿਹੀ ਆਵਾਜ਼ ਵਿੱਚ ਕਿਹਾ। ਫਿਰ ਕੀ ਹੋਇਆ? ਆਪਾਂ 5 ਰੁਪਈਏ ਦੇ ਦਿਆਂਗੇ, ਮਾਂ ਨੇ ਪੁੱਤਰ ਦਾ ਦਿਲ ਧਰਾਉਣ ਵਾਸਤੇ ਕਿਹਾ। ਨਹੀਂ, ਪਿਆਰੇ ਨੇ ਬੜੀ ਦ੍ਰਿੜਤਾ ਨਾਲ ਸਿਰ ਹਿਲਾ ਕੇ ਕਿਹਾ। ਮੈਂ ਉੱਥੇ ਅਰਦਾਸ ਨਹੀਂ ਕਰਾਉਣੀ, ਨਹੀਂ ਤਾਂ ਉਹਦੇ ਵਰਗਾ ਕਾਲਾ ਵੀਰ ਹੋਏਗਾ। ਮੈਂ ਆਪੇ ਗੁਰੂ ਮਹਾਰਾਜ ਨੂੰ ਆਖ ਲਵਾਂਗਾ, ਗੁਰੂ ਬਾਬਾ ਮੇਰੇ ਵਰਗਾ ਵੀਰ ਤਾਂ, ਮੇਰੀ ਅੱਖੀ ਗੁਰੂ ਕਦੇ ਨਹੀਂ ਮੋੜੇਗਾ। ਤੈਨੂੰ ਕਿਵੇਂ ਪਤਾ ਹੈ ਕਿ ਤੇਰੀ ਅੱਖੀ ਗੁਰੂ ਬਾਬਾ ਮੰਨ ਲਏਗਾ? ਮਾਂ ਨੇ ਕੁਛ ਹੈਰਾਨੀ ਭਰੀ ਮੁਸਕਰਾਹਟ ਨਾਲ ਕਿਹਾ। ਮੈਨੂੰ ਲੋੜ ਜੋ ਹੈ, ਇੱਕ ਗਿਆਨੀ ਆਉਂਦਾ ਸੀ, ਗੁਰੂ ਸਾਰਿਆਂ ਦੀਆਂ ਲੋੜਾਂ ਪੂਰੀਆਂ ਕਰਦਾ ਹੈ। 7 ਸਾਲ ਦੇ ਪਿਆਰੇ ਨੂੰ ਆਪਣੇ ਗੁਰੂ 'ਤੇ ਕਿੰਨਾ ਵਿਸ਼ਵਾਸ ਸੀ। 1.5 ਸਾਲ ਪਿੱਛੋਂ ਧਰਮ ਸਿੰਘ ਦੇ ਘਰ ਪ੍ਰੀਤੂ ਹੋਇਆ। ਪ੍ਰੀਤੂ ਦੇ ਜਨਮ ਤੋਂ 2 ਘੰਟੇ ਪਿੱਛੋਂ ਪਿਆਰਾ ਉਹਨੂੰ ਗੋਦੀ ਵਿੱਚ ਲਈ ਬੈਠਾ ਸੀ। ਬੇਬੇ, ਇਹ ਤਾਂ ਪਿਆਰੇ ਦੀਆਂ ਦੁਆਵਾਂ ਨੂੰ ਹੀ ਅੱਲਾਹ ਤਾਲਾ ਨੇ ਭਾਗ ਲਾਇਆ ਹੀ। ਅੱਲਾ ਮੀਆਂ ਤੇਰੀਆਂ ਜੋੜੀਆਂ ਨੂੰ ਸਹੀ ਸਲਾਮਤ ਰੱਖੇ। ਬੁੱਢੀ ਦਾਈ ਕਰੀਮਾ ਨੇ ਦਲੀਪ ਕੌਰ ਨੂੰ ਵਧਾਈ ਵਜੋਂ ਕਿਹਾ।